मैं पंजाब की सरकार लोगों के मुंशी तो यह पूछना चाहनी हाँ लोग जिन्होंने टैक्स दे के पैसा देंगे ने कि तुहाडी तुहानू किसी नूं नहीं पता लगता भी पंजाब दे विच कई परिवार ऐसे ने जिहड़े पांच पांच सालों की बिजली नसीब नहीं हुई तो तुहाडे जेई उन्हां ते ढाई ढाई लख का जुर्माना पा रहे ने कुछ फर्क नहीं पैंदा जिहड़ा बंदा माड़ा मोटा दसवंध अपना कढ के किसी की सेवा कर सकता जरूर जिंदगी च एक वारी किसी की मदद करके जाओ किसी की जिंदगी सुधार के जाओ बहुत वड्डी गल हुंदी आ हर बंदा दिल होना चाहीदा सब कुछ किया जा सकता मीटर पट के लै गए अज इन्हां दे असीं सोलर सिस्टम लवा रहे हैं घर दे विच मैं इन्हां नूं कहा भी जदों तक मैं जिउंदी इन्हां दे घरों बिजली नहीं जाऊगी अज के दौर विच बिजली तो बिना रहना तो दूर की गल इस बारे सोचना भी औखा है पर खन्ना के मेहंदीपुर पिंड विच किन्ने ही सालों तो एक परिवार बिजली तो बिना रह रहा है दसिया गया है कि परिवार विच दो बजुर्ग रहिंदे हन ते उन्हां दा इको एक पुत्र है जो कि मानसिक तौर पर अपाहिज है बजुर्ग औरत का कहना है कि वह लगातार पांच सालों तो दीवे नाल हनेरे वाले घर विच चानण करन की कोशिश कर रही है ते बिजली का बिल ना भरन करके जेई ने उन्होंने ढाई लाख का जुर्माना भी पा दिता माता ने दसिया पहल तो गुरदीप सिंह नां दे व्यक्ति ने उन्हां दी वीडियो बना के सोशल मीडिया ते वायरल की वीडियो देखदिया ही अनमोल गगन मान ने उन्होंने घर पहुँच के सारा मामला ध्यान नाल सुनिया ते घर च सोलर पैनल भी लगवाई उन्होंने घरदियां नूं हौसला दिंदिया कहा कि जदों साडी पार्टी सत्ता च आएगी तो इस गरीब परिवार की माली मदद जरूर करेगी पिंड दे विच खड़े आ परिवार के हालात तुसीं वेख रहे हो भी किवें आ दो मज्जां ने ते पंज साल दी इस घर दे विच बिजली नहीं आई स्कूल वेखी सी कवरेज की गई इस परिवार की तो उत्थों मुद्दे का पता लगा तो असी अज कह लो कि परिवार के नाल असी करन वाला बई जी बंदा कुछ भी नहीं करन वाला ना कुछ दुनिया ते लैके आउंदा ते ना लैके जांदा पर सारे इंसानों का हर एक चीज़ उत्ते 21वीं सदी आ बिजली उत्ते किस दा हक नहीं टब्बर पांच सालों का हनेरे च रह रहा है तो मैनू समझ नहीं आती भी कदे मैं पंजाब की सरकार लोगों के मुंशी तो यह पूछना चाहनी हाँ लोग जिन्होंने टैक्स दे के पैसा देंगे ने कि तुहाडी तुहानूं किसे नूं नहीं पता लगता भी पंजाब दे विच कई परिवार ऐसे ने जिहड़े पांच पांच सालों की बिजली नसीब नहीं हुई तो तुहाडे जेई उन्हां ते ढाई ढाई लख का जुर्माना पा रहे ने जे वह नहीं भरते अपना मीटर का बिल तो मीटर कट के लै जांदे आ इंसानियत तो उपर हुण कानून हो गया जां इंसानियत तो उपर हुण तुहाडी राजनीति हो गई हर चीज़ वोटां लई करी दी है कि जिथों वोट मिलेगी यह परिवार तुसीं वेख लिया भी तीन जी ने बच्चा शरीरक तौर पर सही नहीं आ उन्हां दे फादर साहब पांच सालां दे डिप्रैशन दीआं दवाइयां खा रहे ने कि मेरे घर चों हनेरा हो गया मज्जां नूं हनेरे च पालदे आ छोटा जिहा घर आ जवाक नूं रात नूं पक्खी दी झल मार मार सवाउंदे आ उहनूं बच्चा सौंदा नहीं आ उहनूं पक्खा चाहीदा उहनूं भी गवांढियां दे बच्चिआं वांगू बिजली चाहीदी आ उहनूं भी चाह ए माँ दीआं अक्खां दे हंझू नहीं देखे जदों मीटर पट्टिआ सी मैं कहिंदी वी ऐसे एड्डी वड्डी पंजाबी कौम आ पंजाबी कौम उत्ते जिहड़े बंदे इहो जिहा काम करदे दाग लाउण वाली गल आ कालजा निकल के बाहर आया जदों वीडियो वेखी असीं सो मैं धन्नवाद करदी हां जिन्हां ने इहदी कवरेज कीती माता नूं दिखाया क्योंकि जदों मुद्दा बई जी बाहर आउंदा ते बहुत लोग अगे उहनूं तैयार हो जांदे आ मैं कहिंदी वी अपने पिंडां च इहो जिहे लोग वेखो एका करो जदों एक किसी भी पिंड दे बंदे दे मीटर पट्टदे आ सारा पिंड इकट्ठे हो थानूं अड अड करके ते इहनां ने तोड़िआ जे तुसीं सारा पिंड इकट्ठा हो के माता दे हक च खड़दे हो ਤੇ ਮਜਾਲ ਨਹੀਂ ਆ ਵੀ ਇਹਨਾਂ ਦਾ ਮੀਟਰ ਪੱਟਿਆ ਜਾਊਗਾ ਬਾਕੀ ਵੀ ਮੈਡਮ ਜੀ ਦਾ ਸਵਰਗ ਇੱਕ ਸਵਾਲ ਆ ਗਿਆ ਪਿੰਡ ਦੀ ਮੁੱਢਲੀ ਕਈ ਸਰਪੰਚ ਆ ਪੰਚਾਇਤ ਉਹਦੇ ਵੱਲੋਂ ਕੋਈ ਸਪੋਰਟ ਨਹੀਂ ਕੀਤੀ ਗਈ ਦੇਖੋ ਮੈਂ ਉਹੀ ਗੱਲ ਕਹਿ ਰਹੀ ਹਾਂ ਵੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਮੈਨੂੰ ਨਹੀਂ ਪਤਾ ਵੀ ਕਿਹੜੀਆਂ ਪਾਰਟੀਆਂ ਨੂੰ ਇਹ ਬਿਲੋਂਗ ਕਰਦੇ ਨੇ ਵੀ ਪਾਰਟੀ ਬਾਜ਼ੀ ਤੋਂ ਉੱਠ ਉੱਪਰ ਉੱਠ ਕੇ ਇਹ ਕੰਮ ਕਰੋ ਤੁਹਾਡੇ ਆਪਣੇ ਪਿੰਡ ਦੇ ਲੋਕ ਨੇ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਸਰਕਾਰਾਂ ਤੁਹਾਡਾ ਕੁਛ ਨਹੀਂ ਹਿਲਾ ਸਕਦੀਆਂ ਤੁਹਾਨੂੰ ਨਹੀਂ ਕੁਛ ਕਹਿ ਸਕਦੀਆਂ ਤੇ जिन्हें भी मैं पंजाब बेनती करदे भी ऐसे होर भी बहुत घर ने सानू साडे गुरु साहिबान ने दसवंध कढ़ना सिखाया कुछ फर्क नहीं पैंदा जिहड़ा बंदा माड़ा मोटा दसवंध अपना कढ़ के किसी की सेवा कर सकदा दुनिया उत्ते किसी की दुआ लैण नाल वाहिगुरु जरूर कबूल करदा उस चीज़ नूं जरूर जिंदगी च इक वारी किसी की मदद करके जाओ किसी की जिंदगी सुधार के जाओ बहुत वड्डी गल हुंदी आ हर बंदा दिल होना चाहीदा सब कुछ किया जा सकदा त
ਤੇ ਤੁਸੀਂ ਇਸ ਪਰਿਵਾਰ ਵਾਸਤੇ ਹੋਰ ਕੀ ਕਰ ਰਹੇ ਹੋ? ਦੇਖੋ ਜੀ, ਅੱਜ ਆਏ ਆ ਅਸੀਂ, ਸਾਨੂੰ ਪੰਜਾਬ ਸਰਕਾਰ ਤੋਂ ਤਾਂ ਉਮੀਦ ਹੈ ਨਹੀਂ ਵੀ ਇਹਨਾਂ ਦਾ ਲੱਖਾਂ ਰੁਪਈਆ ਬਿੱਲ ਪਾ ਰੱਖਿਆ। ਇੱਕ ਵਾਰੀ ਮੀਟਰੇ ਲਾ ਕੇ ਜਾਣਗੇ, ਮੀਟਰ ਪੱਟ ਕੇ ਲੈ ਗਏ। ਅੱਜ ਇਹਨਾਂ ਦੇ ਅਸੀਂ ਸੋਲਰ ਸਿਸਟਮ ਲਵਾ ਰਹੇ ਹਾਂ ਘਰ ਦੇ ਵਿੱਚ। ਮੈਂ ਇਹਨਾਂ ਨੂੰ ਕਿਹਾ ਵੀ ਜਦੋਂ ਤੱਕ ਮੈਂ ਜਿਉਂਦੀ ਇਹਨਾਂ ਦੇ ਘਰੋਂ ਬਿਜਲੀ ਨਹੀਂ ਜਾਊਗੀ, ਪੱਖੇ ਨਹੀਂ ਬੰਦ ਹੋਣਗੇ, ਇਹਨਾਂ ਦੀਆਂ ਲਾਈਟਾਂ ਨਹੀਂ ਬੰਦ ਹੋਣਗੀਆਂ, ਹੋਰ ਵੀ ਜਿਹੜੀ ਵੀ ਚੀਜ਼ ਇਹਨਾਂ ਨੂੰ ਜ਼ਰੂਰਤ ਆ ਫੋਨ ਨੰਬਰ ਦੇ ਕੇ ਗਿਆ, ਜਦੋਂ ਮਰਜ਼ੀ ਇਹ ਕਹਿਣਗੇ। ਸੋ ਇਹਨਾਂ ਦੇ ਸੋਲਰ ਸਿਸਟਮ, ਇਹਨਾਂ ਦਾ ਲਾਈਟਾਂ ਚੱਲ ਪਈਆਂ ਕਰੇ। ਸੋ ਲਵਾਇਆ ਅਤੇ 5 ਸਾਲ ਦਾ ਸਮਾਂ ਮੈਡਮ, ਕੈਪਟਨ ਸਰਕਾਰ ਵੀ 5 ਸਾਲ ਤੋਂ ਆਈ ਹੋ ਗਿਆ, ਮਤਲਬ ਕਿ ਕੈਪਟਨ ਸਰਕਾਰ ਦੀ ਨਲਾਇਕੀ ਕਹੀ ਜਾ ਸਕਦੀ ਹੈ ਜਾਂ ਲੈਵਲ ਗਰਾਊਂਡ ਲੈਵਲ ਦੀ ਗੱਲ ਹੋਈ? ਦੇਖੋ, ਨਲਾਇਕੀ ਮੈਂ ਪਹਿਲਾਂ ਵੀ ਕਿਹਾ ਵੀ ਜਿਹੋ ਜਿਹੇ ਮਾਤਾ ਜੀ ਆਉਣਾ ਚਾਹੁੰਦੇ ਆ। ਸੋ ਇਹਨਾਂ ਦੀਆਂ ਗੱਲਾਂ ਸੁਣਨੀਆਂ ਜ਼ਰੂਰੀ ਆ। ਪੰਜਾਬ ਨੂੰ ਇੱਕ ਅਪੀਲ ਕਰੋ ਵੀ ਹੱਕ 'ਚ ਖੜਨਾ ਚਾਹੀਦਾ ਜਦੋਂ ਕਿਸੇ ਬੰਦੇ ਨੂੰ। ਕਿਵੇਂ ਤੁਸੀਂ 5 ਸਾਲ ਕੱਢਿਆ? ਦੱਸੋ ਜੀ, ਜਦੋਂ ਸਰਕਾਰ ਕਹਿੰਦੀ ਹੈ ਕਿ ਬਿਜਲੀ ਫ੍ਰੀ ਦੇ ਰਹੇ ਨੇ, ਇਹ ਵੀ ਇੱਕ ਨੀਡੀ ਪਰਿਵਾਰ ਆ, ਇਹਨਾਂ ਨੂੰ 2.5 ਲੱਖ ਦਾ ਬਿੱਲ ਆ ਰਿਹਾ, ਅਤੇ ਇਹਦੇ ਓਪੋਜ਼ਿਟ ਜਿਹੜੇ ਸਰਕਾਰੀ ਅਦਾਰੇ ਵੀ ਨੇ, ਲੱਖਾਂ ਕਰੋੜਾਂ ਦੇ ਬਿੱਲ ਖੜੇ, ਉਹਨਾਂ ਦਾ ਅੱਜ ਤੱਕ ਕਦੇ ਮੀਟਰ ਨਹੀਂ ਕੱਟਿਆ ਗਿਆ। ਦੇਖੋ, ਇਹਨਾਂ ਦਾ ਜਿਹਦੇ ਉੱਤੇ ਜ਼ੋਰ ਚੱਲ ਜਾਂਦਾ ਜੀ, ਉੱਤੇ ਜ਼ੋਰ ਚਲਾਉਂਦੇ ਆ। ਮੈਂ ਕਹਿੰਦੀ ਵੀ ਪਰਿਵਾਰ ਦੇ ਹਾਲਾਤ ਵੇਖ ਲੈਣ। ਛੋਟਾ ਜਿਹਾ ਘਰ ਆ, 2 ਮੱਝਾਂ ਨੇ। ਮੈਂ ਪਹਿਲਾਂ ਵੀ ਦੱਸਾਂ ਵੀ ਫਾਦਰ ਸਾਹਿਬ ਡਿਪਰੈਸ਼ਨ ਦੇ ਵਿੱਚ ਆ, ਗਰੀਬ ਦੀ ਸੁਣਨ ਵਾਲਾ ਇਸ ਪੰਜਾਬ ਦੇ ਵਿੱਚ ਕੋਈ ਨਹੀਂ। ਗਰੀਬ ਨੂੰ ਇਹਨਾਂ ਨੂੰ ਲੱਗਦਾ ਵੀ ਜਿੰਨਾ ਦਬਾ ਸਕਦੇ ਇਹਨਾਂ ਦੀ ਕਿਹੜਾ ਕੋਈ ਆਵਾਜ਼ ਚੱਕ ਸਕਦੇ ਆ। ਇਹ ਤਾਂ ਜੇ ਅੱਜ ਸਾਨੂੰ ਇਹ ਖਬਰ ਨਾ ਪਤਾ ਲੱਗਦੀ ਤਾਂ ਸ਼ਾਇਦ ਇਹ ਪਰਿਵਾਰ ਨੇ ਹੋਰ ਕਿੰਨੇ ਸਾਲ ਇਸੇ ਦੁੱਖ 'ਚ ਰਹਿਣਾ ਸੀ। ਮੈਂ ਸਾਰੇ ਪਿੰਡਾਂ ਨੂੰ ਵੀ ਇਹ ਗੁਜ਼ਾਰਿਸ਼ ਕਰਦੀ ਹਾਂ ਵੀ ਆਪਣੇ ਆਸ ਪਾਸ ਦੇਖੋ ਵੀ ਕੋਈ ਜ਼ਰੂਰਤਮੰਦ ਆ, ਅਤੇ ਦਸਵੰਧ ਕੱਢ ਕੇ ਸਹਾਇਤਾ ਕਰੋਗੇ। ਕਿਸੇ ਦੀ ਬਦਦੁਆ ਨਾ ਲਓ। ਜਿਹੜੀ ਸਰਕਾਰਾਂ ਲੈ ਰਹੀਆਂ ਨੇ ਅਤੇ ਇਹੋ ਜਿਹੇ ਢਾਂਚਾ ਲੈ ਰਿਹਾ, ਸਰਕਾਰੀ ਢਾਂਚਾ, ਜਾਂ ਇਹ ਜੇਈ ਦੀ ਗੱਲ ਕਰ ਰਹੇ ਸੀ, ਇਹ ਤੋਂ ਕੀ ਨਾਮ ਹੈ ਜੀ ਉਹਨਾਂ ਦਾ? ਪਵਿੱਤਰ ਸਿੰਘ ਜੇਈ ਆ ਜਿਹੜਾ। ਸੋ ਇਹਨਾਂ ਤੋਂ 50,000 ਮੀਟਰ ਲਵਾਉਣ ਦੀ ਡਿਮਾਂਡ ਕੀਤੀ, ਫਿਰ ਇਹਨਾਂ ਤੋਂ 2.5 ਲੱਖ ਰੁਪਈਆ ਮੰਗਿਆ ਕਿ ਹੁਣ ਤੁਹਾਨੂੰ ਜੁਰਮਾਨਾ ਲੱਗੂ, ਆਪਾਂ ਹੀ ਇੱਥੇ ਡਾਇਰੈਕਟ ਤਾਰ ਲਾ ਗਏ ਸੀ। ਸੋ ਇਹੋ ਜਿਹੇ ਹਾਲਾਤ ਵੇਖ ਕੇ ਕਿਸੇ ਦਾ ਵੀ ਕਾਲਜਾ ਬਾਹਰ ਆਉਣਾ, ਅਤੇ ਮੈਂ ਪਿੰਡ ਵਾਲਿਆਂ ਨੂੰ ਕਹਿੰਦੀ ਹਾਂ ਵੀ ਘੱਟੋ ਘੱਟ ਮਸਲੇ ਨੂੰ ਚੱਕੋ, ਤਾਂ ਕਿ ਤੁਸੀਂ 1 ਇੱਟ ਚੱਕੋਗੇ ਮਗਰੋਂ 100 ਇੱਟਾਂ ਲੈ ਕੇ ਲੋਕ ਆਉਣਗੇ। ਮਸਲੇ ਨੂੰ ਚੱਕਣਾ ਸਿੱਖੋ, ਅਤੇ ਇਹੋ ਜਿਹੇ ਪਰਿਵਾਰਾਂ ਦੀ ਅਸੀਂ ਰਲ ਮਿਲ ਕੇ ਆਪ ਮਦਦ ਕਰਨੀ ਆ, ਸਾਰਿਆਂ ਨੇ ਇਕੱਠੇ ਹੋ ਕੇ। ਸਾਡੇ ਕੋਈ ਪੰਜਾਬ ਦੀ ਧਰਤੀ ਉੱਤੇ, ਬਾਬੇ ਨਾਨਕ ਦੀ ਧਰਤੀ 'ਤੇ ਕੋਈ ਭੁੱਖਾ ਨਹੀਂ ਸੌਣਾ ਚਾਹੀਦਾ, ਨਾ ਹੀ ਇਸ ਧਰਤੀ ਉੱਤੇ ਕੋਈ ਬਿਨਾਂ ਲਾਈਟ ਤੋਂ, ਕਿਸੇ ਇਹੋ ਜਿਹੀ ਚੀਜ਼ ਤੋਂ, ਬੇਸਿਕ ਮੁੱਢਲੀ ਸਹੂਲਤ ਤੋਂ ਦੂਰ ਰਹਿਣਾ ਚਾਹੀਦਾ। ਥੋੜ੍ਹਾ ਟਾਈਮ ਖੜ੍ਹ ਜਾਓ, ਕੁਛ ਮਹੀਨੇ ਰਹਿ ਗਏ, ਸਾਲ ਰਹਿ ਗਿਆ, ਸਾਡੀ ਸਰਕਾਰ ਆਉਂਦੀ ਆ, ਆਮ ਆਦਮੀ ਪਾਰਟੀ ਦੀ, ਸਾਰਾ ਕੁਛ ਕਰਾਂਗੇ, ਹਰ ਇੱਕ ਚੀਜ਼ ਕਰਕੇ ਦੇਵਾਂਗੇ। ਕਿਸੇ ਨੂੰ ਬਿਜਲੀ ਦੀ ਕਿੱਲਤ ਨਹੀਂ ਆਊਗੀ, ਕੋਈ ਗਰੀਬ ਇਸ ਤਰੀਕੇ 5 ਸਾਲ ਬੱਲਬ ਤੋਂ ਬਿਨਾਂ, ਰੋਸ਼ਨੀ ਤੋਂ ਬਿਨਾਂ ਨਹੀਂ ਤਰਸੂਗਾ। ਦੀਵੇ ਬਾਲ ਕੇ ਮਾਤਾ ਨੇ 5 ਸਾਲ ਕੱਢੇ ਨੇ। ਮੈਡਮ, ਜਿੱਦਾਂ ਕਿ ਬਿਜਲੀ ਅੰਦੋਲਨ ਆਮ ਆਦਮੀ ਪਾਰਟੀ ਵੱਲੋਂ ਚਲਾਇਆ ਗਿਆ ਸੀ, ਤੁਹਾਡੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਤੱਕ ਨਹੀਂ ਇੱਥੇ ਪਹੁੰਚੇ, ਤੁਸੀਂ ਤਾਂ ਅੱਡੀ ਦੂਰ ਤੋਂ ਆ ਗਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਬਾਈ ਜੀ, ਗੱਲ ਇਹ ਆ ਵੀ ਅਸੀਂ ਆ ਗਏ ਹਾਂ ਨਾ, ਵੱਡੀ ਗੱਲ ਇਹ ਆ ਵੀ ਹਰ ਚੀਜ਼ ਉੱਤੇ ਜੇ ਅਸੀਂ ਸਿਆਸਤ ਵਾਲੇ, ਅੱਜ ਮੈਨੂੰ ਨਹੀਂ ਲੱਗਦਾ ਵੀ ਉਹ ਰਾਜਨੀਤੀ ਵਾਲੇ ਸਵਾਲ ਚੱਕਣ ਦਾ ਵੇਲਾ, ਜੇ ਅੱਜ ਅਸੀਂ ਆ ਕੇ ਖੜ੍ਹੇ ਹਾਂ ਤਾਂ ਉਸ ਚੀਜ਼ ਨੂੰ ਜਿਹੜਾ ਆ ਗਿਆ ਉਹੀ ਭਲਾ ਹੈ। ਕੋਈ ਇਹ ਨਹੀਂ ਹੈ ਵੀ ਮੈਂ ਆ ਕੇ ਕੋਈ ਬਹੁਤ ਵੱਡਾ ਕੰਮ ਕਰ ਦਿੱਤਾ, ਸਾਡਾ ਫਰਜ਼ ਹੈ ਬਾਈ ਜੀ, ਹਰ ਇਨਸਾਨ ਦਾ ਫਰਜ਼ ਬਣਦਾ ਕਿ ਆ ਕੇ ਕੋਈ ਕਿਸੇ ਨੂੰ ਦੇ ਨਹੀਂ ਸਕਦਾ, ਪਰ ਅਸੀਂ ਸਾਰਿਆਂ ਨੇ ਪੂੰਜੀ ਦੀ ਵੰਡ ਜੇ ਸਾਡੇ ਪਰਮਾਤਮਾ ਨੇ ਦਿੱਤਾ ਤਾਂ ਉਹਦੇ 'ਚ ਸੰਬੰਧ ਕੱਢ ਕੇ ਕਿਸੇ ਨਾ ਕਿਸੇ ਦੀ ਸਹਾਇਤਾ ਜ਼ਰੂਰ ਕਰੋ। ਸੋ ਮਾਤਾ ਜੀ ਦੀ ਕਿ ਤੁਸੀਂ ਗੱਲ ਸੁਣ ਲਓ, ਅਪੀਲ ਕਰ ਦਿਓ ਮਾਤਾ ਜੀ ਵੀ ਹੋਰ ਜਿਹੜੇ ਪਰਿਵਾਰ ਹੈ ਉਹਨਾਂ ਦੀ, ਜਿਹੜੇ ਪੰਜਾਬ ਦੇ ਲੋਕ ਆ, ਬਾਂਹ ਫੜਨ ਪਿੰਡਾਂ ਦੇ ਵਿੱਚ, ਤੁਹਾਡੇ ਵਾਂਗੂ ਹੋਰ ਕੋਈ ਇੰਨੇ ਸਾਲ ਬਿਜਲੀ ਤੋਂ ਬਿਨਾਂ ਨਾ ਤਰਸ। ਸਾਡੇ ਵਾਂਗੂ ਜੇ ਕੋਈ ਵੀ ਨਾ ਇੱਕਣ ਕਰੇ ਜੀ, ਜਿਵੇਂ ਅਸੀਂ ਆਪਣੇ 5 ਸਾਲ ਗੁਜ਼ਾਰੇ ਨੇ ਜੀ, ਹਰ ਇੱਕ ਦੇ ਘਰ ਲਾਈਟ ਹੋਣੀ ਚਾਹੀਦੀ ਆ। ਦੇਖੋ ਜੀ, ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬਿਜਲੀ ਫ੍ਰੀ ਦਿੰਦੇ ਹਾਂ, ਦੇਖੋ ਅਸੀਂ ਕਿੰਨੇ ਪਰੇਸ਼ਾਨ ਆ। 5 ਸਾਲ ਤੋਂ ਜੀ ਸਾਨੂੰ ਤਾਂ ਕੋਈ ਲੱਗਿਆ ਨਹੀਂ ਹੈਗਾ ਵੀ ਇਹ ਬਿਜਲੀ ਫ੍ਰੀ ਦਿੰਦੇ ਹੋਣਗੇ ਜੀ। ਅਤੇ ਬਾਕੀ ਦੇਖੋ, ਹੁਣ ਜਿਹੜੀਆਂ ਹੁਣ ਬਾਹਰ ਆਪਣੀਆਂ ਜ਼ਮੀਨਾਂ ਨੇ, ਆਪਾਂ ਨੂੰ ਕਿੰਨਾ ਮਤਲਬ ਦਿੰਦੀਆਂ ਨੇ ਜੀ ਉਹ। ਤੁਹਾਡੀ ਮਤਲਬ ਕਿਹਨੇ ਗੱਲ ਉਠਾਈ ਪਹਿਲਾਂ ਤੁਹਾਡੇ ਇਸ ਮੁੱਦੇ ਬਾਰੇ? ਇਹ ਜੀ ਆਪਣੇ ਪੈਲ ਤੋਂ ਨੇ, ਗੁਰਦੀਪ ਵੀਰ ਜੀ ਕਾਲੀ ਜੀ, ਹਾਂਜੀ, ਉਹਨਾਂ ਨੂੰ ਕਿਸੇ ਨੇ ਮੈਸੇਜ ਦਿੱਤਾ ਜੀ, ਉਹ ਮੇਰੇ ਕੋਲ ਪਹੁੰਚੇ ਜੀ ਇੱਥੇ, ਉਹਨਾਂ ਨੇ ਮੇਰੇ ਨਾਲ ਆ ਕੇ ਗੱਲਬਾਤ ਕਰੀ ਜੀ। ਗੱਲਬਾਤ ਕਰਨ ਤੋਂ ਬਾਅਦ ਜੀ ਉਹਨਾਂ ਨੇ ਫਿਰ ਸਾਡੇ ਘਰ ਦੀ ਵੀਡੀਓ ਬਣਾਈ ਜੀ, ਵੀਡੀਓ ਬਣਾ ਕੇ ਉਹਨਾਂ ਨੇ ਸਾਡਾ। ਤੁਸੀਂ ਸਰਪੰਚ ਨੂੰ ਬੇਨਤੀ ਕੀਤੀ ਇਸ ਬਾਰੇ ਕੋਈ? ਨਹੀਂ ਜੀ, ਅਸੀਂ ਸਰਪੰਚ ਨੂੰ ਨਹੀਂ ਕਿਹਾ ਹੈਗਾ, ਨਾ ਸਾਡੇ ਘਰ ਸਰਪੰਚ ਪਹੁੰਚੇ। ਦੇਖੋ, ਜਿਹੜਾ ਪਿੰਡ ਦੇ ਵਿੱਚ ਬੰਦਾ ਹੁੰਦਾ ਉਹਨੂੰ ਪਤਾ ਹੀ ਹੁੰਦਾ ਜੀ ਵੀ ਇਹ ਕੀ ਆ, ਜਦੋਂ ਸਰਪੰਚ ਬਣਦੇ ਨੇ ਉਦੋਂ ਗਰੀਬਾਂ ਦੇ ਘਰ ਦੀ ਜਾਂਦੇ ਨੇ। ਅੱਜ ਨਹੀਂ ਦਿੱਤਾ, 5 ਸਾਲ ਬਾਅਦ ਤੁਹਾਨੂੰ ਬਿਜਲੀ ਅੱਜ ਮਿਲੀ ਆ, ਕਿਸ ਤਰ੍ਹਾਂ ਮਹਿਸੂਸ ਕਰ? ਸਾਨੂੰ ਜੀ ਬਹੁਤ ਖੁਸ਼ੀ ਹੋਈ, ਮੇਰੀ ਬੇਟੀ ਦੇ ਉੱਤੇ ਸਦਾ ਲਈ ਵਾਹਿਗੁਰੂ ਸਿਰ ਤੇ ਹੱਥ ਦੇ ਕੇ ਰੱਖੇ, ਮੇਰੀਆਂ ਇਹੀ ਦੁਆਵਾਂ ਨੇ ਜੀ, ਸਦਾ ਲਈ ਇਹਨੂੰ ਸੁਖੀ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ, ਸਦਾ ਲਈ ਇਹਦਾ ਜਿਵੇਂ ਵੀ ਹੈਗਾ ਜੀ, ਇਹਦਾ ਸਦਾ ਲਈ ਇਹਦੇ ਸਿਰ ਤੇ ਹੱਥ ਰੱਖੇ, ਮੇਰੇ ਵੱਲੋਂ ਇਹੀ ਦੁਆਵਾਂ ਨੇ ਜੀ। ਜਿੰਨਾ ਚਿਰ ਮੇਰੇ ਸਾਸ ਰਹਿਣਗੇ, ਮੈਂ ਆਪਣੀ ਬੱਚੀ ਨੂੰ ਸੀਸ ਦਿੰਦੀ ਰਹੂੰ। ਧੰਨਵਾਦ।